ਸਤਿ ਸ੍ਰੀ ਅਕਾਲ ਦੋਸਤੋ, ਆਪ ਸਭ ਦਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਕਲਾਸ ਦੇ ਵਿੱਚ। ਦੋਸਤੋ, ਤੁਹਾਡੇ ਨਾਲ ਕੁਝ ਦਿਨ ਪਹਿਲਾਂ ਇੱਕ ਖਬਰ ਸਾਂਝੀ ਕੀਤੀ ਸੀ ਕਿ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਨੇ ਐਲਾਨ ਕੀਤਾ ਹੈ ਕਿ ਬੋਰਡ ਦੀ ਕਲਾਸਾਂ ਦੇ ਪੇਪਰ ਦੋ ਟਰਮਾਂ ਦੇ ਵਿੱਚ ਹੋਣਗੇ, ਟਰਮ 1 ਅਤੇ ਟਰਮ 2। ਟਰਮ 1 ਜੋ ਕਿ ਪੇਪਰ ਹੋਣਗੇ ਨਵੰਬਰ ਦਸੰਬਰ ਦੇ ਵਿੱਚ ਤੇ ਟਰਮ 2 ਦੇ ਪੇਪਰ ਹੋਣਗੇ ਮਾਰਚ ਅਪ੍ਰੈਲ ਦੇ ਵਿੱਚ। ਸੋ ਇਸ ਦੇ ਨਾਲ ਹੀ ਜੁੜੇ ਹੋਏ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਵੱਲੋਂ ਉਹਨਾਂ ਨੇ ਕਿਹਾ ਸੀ ਅਸੀਂ ਜਲਦੀ ਹੀ ਸਿਲੇਬਸ ਜਾਰੀ ਕਰ ਦਿਆਂਗੇ, ਕਿਉਂਕਿ ਸਿਲੇਬਸ ਨੂੰ ਵੀ ਦੋ ਭਾਗਾਂ ਵਿੱਚ ਵੰਡਣਾ ਹੈ। ਸੋ ਉਸੇ ਤਰ੍ਹਾਂ ਹੀ ਉਹਨਾਂ ਨੇ ਹੁਣ ਸਿਲੇਬਸ ਜਾਰੀ ਕਰ ਦਿੱਤਾ ਹੈ। ਸੋ ਆਓ ਦੋਸਤੋ, ਬਿਨਾਂ ਸਮਾਂ ਵਿਅਰਥ ਕਰਦੇ ਹੋਏ ਤੁਹਾਨੂੰ ਦੱਸਦੇ ਹਾਂ ਪੰਜਵੀਂ, ਅੱਠਵੀਂ, ਦਸਵੀਂ ਤੇ ਬਾਰਵੀਂ ਦੇ ਸਿਲੇਬਸ ਬਾਰੇ। ਸੋ ਸਭ ਤੋਂ ਪਹਿਲਾਂ ਸ਼੍ਰੇਣੀ ਪੰਜਵੀਂ, ਵਿਸ਼ਾ ਗਣਿਤ ਟਰਮ 1, ਯਾਨੀ ਕਿ ਮੈਥ ਦਾ ਪੇਪਰ ਹੈ। ਕੁੱਲ ਅੰਕ ਹਨ 40, ਇਸ ਵਿੱਚ ਕੁੱਲ 20 ਪ੍ਰਸ਼ਨ ਪੁੱਛੇ ਜਾਣਗੇ। ਸਾਰੇ MCQ ਬੇਸ ਹੋਣਗੇ, ਯਾਨੀ ਕਿ ਮਲਟੀਪਲ ਚੋਇਸ ਕੁਸਚਨ ਆਉਣਗੇ। ਹਰ ਇੱਕ ਪ੍ਰਸ਼ਨ ਦੇ ਦੋ ਅੰਕ ਹੋਣਗੇ। ਸੋ ਦੋਸਤੋ, ਸਭ ਤੋਂ ਪਹਿਲਾਂ ਇੱਥੇ ਲਿਖਿਆ ਅਧਿਆਇ ਦਾ ਨਾਮ ਤੁਹਾਨੂੰ ਦੱਸਿਆ ਗਿਆ ਹੈ ਕਿ ਕਿਹੜੇ ਚੈਪਟਰ ਦੇ ਵਿੱਚੋਂ ਕਿੰਨੇ ਕਿੰਨੇ ਪ੍ਰਸ਼ਨ ਆਣਗੇ। ਸੋ ਸਭ ਤੋਂ ਪਹਿਲਾਂ ਨੰਬਰ 1 ਸੰਖਿਆਵਾਂ, ਇਸ ਵਿੱਚੋਂ ਕੁੱਲ 5 ਪ੍ਰਸ਼ਨ ਆਣਗੇ। ਹਰ ਇੱਕ ਪ੍ਰਸ਼ਨ ਦੇ ਦੋ ਨੰਬਰ ਹੋਣਗੇ, ਯਾਨੀ ਕਿ ਕੁੱਲ ਅੰਕ 10 ਹੋਣਗੇ। ਫਿਰ ਹੈ ਨੰਬਰ 2 ਮਹੱਤਮ, ਸਮਾਵਰਤਕ ਤੇ ਲਘੂ ਸਮਾਵਰਤਕ, ਇਹਦੇ ਵਿੱਚੋਂ ਕੁੱਲ 2 ਪ੍ਰਸ਼ਨ ਆਣਗੇ, ਇਹ ਹੋਣਗੇ 4 ਨੰਬਰਾਂ ਦੇ। ਫਿਰ ਹੈ ਨੰਬਰ 3 ਧਨਾਤਮਕ ਸੰਖਿਆਵਾਂ, ਇਸ ਵਿੱਚੋਂ 4 ਪ੍ਰਸ਼ਨ ਆਣਗੇ। ਫਿਰ ਹੈ ਨੰਬਰ 4 ਧਨ ਕਰੰਸੀ ਅਧਿਆਇ ਦੇ ਵਿੱਚੋਂ, ਇਸ ਵਿੱਚੋਂ ਕੁੱਲ 3 ਆਣਗੇ ਪ੍ਰਸ਼ਨ, ਜੋ ਕਿ 6 ਨੰਬਰਾਂ ਦੇ ਹੋਣਗੇ। ਫਿਰ ਹੈ ਨੰਬਰ 5 ਪਰਿਮਾਪ ਤੇ ਖੇਤਰਫਲ ਵਿੱਚੋਂ 3 ਆਣਗੇ। ਇਸੇ ਤਰ੍ਹਾਂ ਹੀ ਨੰਬਰ 6 ਨਮੂਨੇ ਅਧਿਆਇ ਦੇ ਵਿੱਚੋਂ ਵੀ ਤੁਹਾਨੂੰ 3 ਪ੍ਰਸ਼ਨ ਪੁੱਛੇ ਜਾਣਗੇ। ਕੁੱਲ ਪ੍ਰਸ਼ਨ ਹੋਣਗੇ 20 ਤੇ ਕੁੱਲ ਅੰਕ ਇਹਨਾਂ ਦੇ ਹੋਣਗੇ 40। ਸੋ ਦੋਸਤੋ, ਇਹ ਹੈ ਪੰਜਵੀਂ ਦਾ ਮੈਥ ਦਾ ਸਿਲੇਬਸ ਨਵੰਬਰ ਦਸੰਬਰ ਦੇ ਟਰਮ 1 ਦੇ ਪੇਪਰਾਂ ਦੇ ਲਈ। ਅੱਜ ਮੈਂ ਤੁਹਾਨੂੰ ਦੱਸਣ ਜਾ ਰਿਹਾ ਹਾਂ ਇੱਕ ਨਵੀਂ ਐਪ ਦੇ ਬਾਰੇ, ਜੋ ਸਟੂਡੈਂਟ ਵਿੱਚ ਕਾਫੀ ਜ਼ਿਆਦਾ ਪਾਪੂਲਰ ਹੋ ਰਹੀ ਹੈ। ਚਾਹੇ ਕੋਈ ਕੁਐਸਚਨ ਹੋਵੇ, ਡਾਊਟ ਹੋਵੇ, ਜਾਂ ਫਿਰ ਕੋਈ ਕਨਸੈਪਟ ਨਾ ਸਮਝ ਵਿੱਚ ਆ ਰਿਹਾ ਹੋਵੇ, ਬੋਰਡ ਹੋਣ ਜਾਂ ਜੇਈ ਨੀਟ, ਪੜ੍ਹਾਈ ਵਿੱਚ ਕੋਈ ਵੀ ਦਿੱਕਤ ਆ ਰਹੀ ਹੈ, ਤਾਂ ਇਹਨਾਂ ਸਾਰਿਆਂ ਦਾ ਸੋਲੂਸ਼ਨ ਹੈ ਫਿਲੋ ਐਪ। ਆਪਣੇ ਡਾਊਟ ਨੂੰ ਕਿਸੇ ਵੀ ਸਮੇਂ ਕਲੀਅਰ ਕਰੋ ਇਹਨਾਂ 3 ਆਸਾਨ ਸਟੈਪਾਂ ਵਿੱਚ। ਸਭ ਤੋਂ ਪਹਿਲਾਂ ਇਸ ਐਪ ਨੂੰ ਪਲੇ ਸਟੋਰ ਜਾਂ ਐਪ ਸਟੋਰ ਤੋਂ ਡਾਊਨਲੋਡ ਕਰੋ। ਆਪਣੇ ਫੋਨ ਨੰਬਰ ਤੋਂ ਈਜ਼ੀ ਸਾਈਨ ਅਪ ਕਰੋ, ਆਪਣੇ ਕੁਐਸਚਨ ਦਾ ਫੋਟੋ ਲਵੋ ਜਾਂ ਫਿਰ ਟਾਈਪ ਕਰਕੇ ਇਸ ਨੂੰ ਸਬਮਿਟ ਕਰੋ ਅਤੇ ਫਿਲੋ ਤੁਹਾਨੂੰ 60 ਸਕਿੰਟਾਂ 'ਚ ਇੰਡੀਆ ਦੇ ਟੌਪ ਐਕਸਪਰਟ ਨਾਲ ਲਾਈਵ ਕਾਲ ਤੇ ਕਨੈਕਟ ਕਰ ਦੇਵੇਗਾ। ਆਪਕੇ ਕੁਐਸਚਨ ਮੈਂ ਆਪ ਕਹਿਣਾ ਚਾਹਤੇ ਹੈ ਕਿ बल्ब की पावर कितनी है। अगर बल्ब जो है वो 220 वोल्टेज पर ऑपरेट हो रहा है, राइट, बैटरी का जो वोल्टेज है वो आपको गिवन है 220। तो ये आपको सिंपल रिलेशन हो गया यहाँ पर। अब अगर कोई आपको और डाउट है तो आप बताइए। नो सर, थैंक्स। सो तुसी देखिया, बड़ा ही आसान है। हैव एनी क्वेश्चन जस्ट आस्क फिलो। इस ऐप का लिंक डिस्क्रिप्शन विच है, सो डाउनलोड फिलो ऐप नाउ। अते नाल ही इस रेफरल कोड दे इस्तेमाल नाल 10% दा डिस्काउंट पाओ। सो आओ वधदे हां अगली क्लास विच। अगली क्लास है 8वीं। 8वीं दा वी इह मैथ दा पेपर ही है, यानी कि गणित दा, टर्म 1 दा। इह कुल 40 अंकां दा ही होएगा, पर इस विच कुल ਜਿਹੜੇ ਤੁਹਾਨੂੰ ਪ੍ਰਸ਼ਨ ਪੁੱਛੇ ਜਾਣਗੇ ਉਹ ਹੋਣਗੇ 40, ਯਾਨੀ ਕਿ ਹਰ ਇੱਕ ਪ੍ਰਸ਼ਨ ਦਾ ਇੱਕ ਨੰਬਰ ਹੋਵੇਗਾ। ਸਾਰੇ ਕੁਐਸਚਨ ਇਸ ਵਿੱਚ ਵੀ MCQ ਬੇਸ ਹੋਣਗੇ, ਯਾਨੀ ਕਿ ਬਹੁ ਵਿਕਲਪੀ ਮਲਟੀਪਲ ਚੋਇਸ ਕੁਐਸਚਨ ਹੋਣਗੇ। ਸੋ ਇਸ ਵਿੱਚ ਸਿਲੇਬਸ ਕੁਝ ਇਸ ਤਰ੍ਹਾਂ ਆਏਗਾ। ਨੰਬਰ 1 ਪ੍ਰੀਮੇ ਸੰਖਿਆਵਾਂ, ਇਸ ਵਿੱਚੋਂ ਕੁੱਲ 4 ਪ੍ਰਸ਼ਨ ਆਣਗੇ। ਫਿਰ ਹੈ ਨੰਬਰ 2 ਚਤੁਰਭੁਜਾਵਾਂ ਨੂੰ ਸਮਝਣਾ, ਇਸ ਵਿੱਚੋਂ 5 ਪ੍ਰਸ਼ਨ ਆਣਗੇ। ਫਿਰ ਹੈ ਨੰਬਰ 3 ਵਰਗ ਅਤੇ ਵਰਗ ਮੂਲ, ਇਸ ਵਿੱਚੋਂ 5 ਆਣਗੇ। ਫਿਰ ਹੈ ਨੰਬਰ 4 ਘਣ ਅਤੇ ਘਣ ਮੂਲ, ਇਸ ਵਿੱਚੋਂ ਵੀ 4 ਆਣਗੇ। ਫਿਰ ਹੈ ਨੰਬਰ 5 ਰਾਸ਼ੀਆਂ ਦੀ ਤੁਲਨਾ, ਇਸ ਵਿੱਚੋਂ ਵੀ 4 ਆਣਗੇ। ਫਿਰ ਹੈ ਨੰਬਰ 6 ਬੀਜ, ਗਣਿਤਕ, ਵਿਅੰਜਕ ਅਤੇ ਤਤਸਮਕ, ਇਸ ਵਿੱਚੋਂ ਕੁੱਲ 5 ਆਣਗੇ। ਫਿਰ ਹੈ ਨੰਬਰ 7 ਘਾਤ ਅੰਕ ਤੇ ਘਾਤ, ਇਸ ਵਿੱਚੋਂ 6 ਆਣਗੇ। ਫਿਰ ਹੈ ਨੰਬਰ 8 ਗੁਣਨ ਖੰਡੀਕਰਨ, ਇਸ ਵਿੱਚੋਂ 4 ਆਣਗੇ। ਫਿਰ ਹੈ ਨੰਬਰ 9 ਸੰਖਿਆਵਾਂ ਦੇ ਨਾਲ ਖੇਡਣਾ, ਇਸ ਵਿੱਚੋਂ 3 ਪ੍ਰਸ਼ਨ ਆਣਗੇ। ਸੋ ਕੁੱਲ 40 ਪ੍ਰਸ਼ਨ ਉਹ ਆਣਗੇ ਤੁਹਾਨੂੰ ਇਹ। ਸੋ ਹਰ ਇੱਕ ਦਾ ਇੱਕ ਨੰਬਰ ਹੋਏਗਾ, ਤਾਂ ਕੁੱਲ 40 ਹੀ ਨੰਬਰ ਹੋਣਗੇ, ਠੀਕ ਹੈ ਜੀ। ਸੋ ਆਓ ਵਧਦੇ ਹਾਂ 10ਵੀਂ ਕਲਾਸ ਵੱਲ। ਸੋ 10ਵੀਂ ਦਾ ਇਹ ਹੈ ਗਣਿਤ ਦਾ ਪੇਪਰ, ਟਰਮ 1 ਦਾ। ਇਸੇ ਤਰ੍ਹਾਂ ਹੀ 10ਵੀਂ ਦੇ ਵੀ 40 ਹੀ ਪ੍ਰਸ਼ਨ ਆਣਗੇ, ਕੁੱਲ ਅੰਕ 40 ਹੋਣਗੇ, ਸਾਰੇ ਪ੍ਰਸ਼ਨ ਬਹੁ ਵਿਕਲਪੀ ਹੋਣਗੇ, ਠੀਕ ਹੈ ਜੀ। ਸੋ ਆਓ ਦੇਖਦੇ ਹਾਂ ਕਿਹੜੇ ਕਿਹੜੇ ਚੈਪਟਰ ਦੇ ਵਿੱਚੋਂ ਆਣਗੇ। ਨੰਬਰ 1 ਵਾਸਤਵਿਕ ਸੰਖਿਆਵਾਂ, ਚੈਪਟਰ ਨੰਬਰ 1, ਕੁੱਲ 5 ਪ੍ਰਸ਼ਨ ਆਣਗੇ, ਹਰ ਇੱਕ ਨੰਬਰ ਦਾ ਹੋਏਗਾ ਤਾਂ ਕੁੱਲ ਅੰਕ ਵੀ 5। ਫਿਰ ਹੈ ਨੰਬਰ 2 ਬਹੁਪਦ, ਦੂਸਰਾ ਚੈਪਟਰ। ਇਸੇ ਤਰ੍ਹਾਂ ਹੀ ਨੰਬਰ 3 2 ਚਲਾਂ ਵਿੱਚ ਰੇਖੀ ਸਮੀਕਰਨਾਂ ਦੇ ਜੋੜੇ, ਤੀਜਾ ਚੈਪਟਰ। ਕੁੱਲ ਅੰਕ ਇਹ 5, ਯਾਨੀ ਕਿ 5 ਪ੍ਰਸ਼ਨ ਆਣਗੇ। ਫਿਰ ਹੈ ਨੰਬਰ 4 ਚੱਕਰ, 10ਵੇਂ ਚੈਪਟਰ ਤੋਂ। ਨੰਬਰ 5 ਨਿਰਦੇਸ਼ਕ ਅੰਕ ਜਮਾਇਤੀ, ਇਸ ਵਿੱਚੋਂ ਯਾਨੀ ਕਿ 7ਵੇਂ ਚੈਪਟਰ 'ਚ 5 ਆਣਗੇ। ਫਿਰ ਹੈ ਨੰਬਰ 6 ਤ੍ਰਿਕੋਣ ਮਿਤੀ ਬਾਰੇ ਜਾਣ ਪਛਾਣ, ਇਸ ਵਿੱਚੋਂ 6 ਪ੍ਰਸ਼ਨ ਆਣਗੇ। ਫਿਰ ਹੈ ਨੰਬਰ 7 ਚੱਕਰ ਨਾਲ ਸੰਬੰਧਿਤ ਖੇਤਰਫਲ, ਇਸ ਵਿੱਚੋਂ ਵੀ 4 ਆਣਗੇ। ਫਿਰ ਹੈ ਨੰਬਰ 8 ਸੰਭਾਵਨਾਵਾਂ, ਇਸ ਵਿੱਚੋਂ ਕੁੱਲ 6 ਪ੍ਰਸ਼ਨ ਆਣਗੇ। ਸੋ ਦੋਸਤੋ, 10ਵੀਂ ਦੇ ਵੀ ਸਾਰੇ 40 ਪ੍ਰਸ਼ਨ ਆਣਗੇ, ਯਾਨੀ ਕਿ ਹਰ ਇੱਕ ਕੁਐਸਚਨ ਦਾ ਇੱਕ ਨੰਬਰ ਹੋਏਗਾ। ਸਾਰੇ ਦੇ ਸਾਰੇ ਪ੍ਰਸ਼ਨ MCQ ਬੇਸ, ਯਾਨੀ ਕਿ ਬਹੁ ਵਿਕਲਪੀ ਹੋਣਗੇ। 4 ਆਪਸ਼ਨਾਂ ਦਿੱਤੀਆਂ ਹੋਣਗੀਆਂ, ਤੁਸੀਂ ਸਹੀ ਤੇ ਟਿਕ ਦਾ ਨਿਸ਼ਾਨ ਲਾਣਾ। ਓਵਰ MCQ ਵੀ ਦਿੱਤੀ ਜਾਵੇਗੀ। ਸੋ ਆਓ ਵਧਦੇ ਹਾਂ, ਇਹ ਹੈ 10ਵੀਂ ਦਾ ਸਾਇੰਸ ਦਾ ਪੇਪਰ।
पेपर। जी हाँ, विज्ञान का पेपर इस विच सानू वंडिया गया है लैसनां नू, आओ इस बारे भी दस्सदे हां। इस विच भी कुल 40 प्रश्न आणगे, ये हर एक क्वेश्चन दा एक नंबर होणा। सो वधदे हां, सब तो पहला नंबर एक, रसायनिक क्रियावां अते समीकरण, इस विचों कुल 5 आणगे, कैमिकल रिएक्शन एंड इक्वेशन। फिर है नंबर दो, तत्तां दा आवर्ती वर्गीकरण पीरियोडिक यानी कि क्लासीफिकेशन ऑफ एलीमेंट, इस विचों 4 आणगे। नंबर तीन, प्रकाश परिवर्तन अते अपवर्तन लाइट रिफ्लैक्शन एंड रिफ्लैक्शन, इस विचों 5 आणगे। फिर है नंबर चार, मनुखी अख अते रंग बिरंगा संसार ह्यूमन आई एंड कलरफुल वर्ल्ड, इस विचों 4 आणगे। फिर है नंबर पांच, बिजली इलेक्ट्रिसिटी, इस विचों 5 आणगे। फिर है नंबर छे, बिजली तारा ते चुंबीकरण प्रभाव मैगनेटिक इफेक्ट ऑफ इलेक्ट्रिक करंट, इस विचों 5 आणगे। फिर है नंबर सत, ऊर्जा दे सोमे सोर्स ऑफ एनर्जी, इस विचों 4 आणगे। फिर है नंबर अठ, साडा वातावरण अवर एनवायरमेंट, इस चैप्टर दे विचों 4 आणगे। फिर है नंबर नौ, कुदरती साधना दा प्रबंधन मैनेजमेंट ऑफ नेचुरल रिसोर्सेज, इस विचों 4 आणगे। सो कुल 40 क्वेश्चन ते हर एक दा एक नंबर, सारे एमसीक्यू बेस यानी कि बहुत कर। सो दोस्तो, ए सी 5वीं 8वीं ते 10वीं दा सिलेबस नवंबर दिसंबर दे विच होण वाले पहली टर्म दे पेपरां दे लई, ठीक है जी। 5वीं दा एक आया है, 8वीं दा भी एक आया है, अजे तक मैथ दा 10वीं दा मैथ ते साइंस दा सिलेबस साडे कोल आ गया है, जो तुहाडे नाल असीं शेयर कर लिया है। सो दोस्तो, हुण रही गल 12वीं दी। सो 12वीं दे विच दोस्तो काफी सारे विषय हन, सो एक वीडियो दे विच सारे आ नहीं सकते, वीडियो बहुत ज्यादा लंबी हो जाएगी। सो इस तो बाद अगली वीडियो दे विच असीं तुहानू 12वीं दे सिलेबस बारे दसांगे, ठीक है दोस्तो। सो दोस्तो, जेकर तुहानू साडी वीडियो चंगी लगी है ते साडे चैनल जरूर सबसक्राइब कर लेना, ते वीडियो नू लाइक अते शेयर भी जरूर कर देना, ता जो बाकी विद्यार्थियों तक भी ये खबर जल्दी तो जल्दी पहुंच सके। सो ठीक है दोस्तो, अगली वीडियो विच असीं 12वीं जमात दा सिलेबस साडे सामने सब्जेक्ट वाइज लेके आवांगे। अजे तक लई इन्ना ही, धन्यवाद।